लोक तो नहीं हों क्योंकि यह साज चलाउन वाला ही भगवान है। वो मेरे फादर साहब नूं कहिंदे भी सरदार जिन्ने गलगोजे तैनू आउंदे सी तैने सिखाते भी हुण तू यह बच्चा सानू दे दे। जिहड़ी उस्ताद दे घर वाली सी जिहड़ी जिहनूं असीं उस्ताद नहीं कहिंदे सी वो फिर मैनू भेज दिंदी कई बार भी वो चल तेरा उस्ताद तो है नहीं भी चल तू इन्हां दा कम सारिया। उत्थों फिर मेरा रुझान शुरू हो गया। शरीर की लकड़ के उपर मूँह दे विच निकल रही गिली हवा की नमी का असर नहीं पैंदा, असर नहीं पैंदा। बाकी लकड़ा अपना आकार छड जांदियां ने। उन्होंने भी यह डर रहा जे इस बोलियां सिखातियां इन्हें बोलियां अपन पानी नहीं देनिया अपन अलगोजे वाला मिलना नहीं। लुड्डी पाउण वाले लुड्डी समर्पित लोग सी जिहड़ी अजकल लुड्डी पैंदी आ वह सिर्फ शील्ड जितने लई पैंदी आ। हरिमंदर साहब विखे हारमोनीयम च कीर्तन हुंदा है लेकिन साढ़े साज तो गुरुआं पीरां पैगंबरां दे तांती साज ने साढ़े तां पिपलां दियां जिथे अलड़ छावां पींगां दे अलसी चलकारे खूद गादी ते जट बैठा जन्नत नू पिया ताने मारे। विजन पंजाब टीवी देख रहे सारे दर्शकों करणवीर सिंह वालों प्यार भरी सत श्री अकाल लैके हाजिर हाँ प्रोग्राम रंग पंजाब दे। जो पंजाब दे रंगा दी गल करदे आ तो इस दे लोक संगीत लोक नाच सभ्याचार की गल सब तो अगे आउंदी आ ते अज जिस शख्सियत नाल असीं तुहाडी मुलाकात करवाउणी आ उन्हां दा संबंध पंजाबी लोक साजां दे नाल खास करके अलगोजियां दे नाल। ते जिहड़े अलगोजे की गल करदे आ तां पंजाबी लोक नाच दे विच लोक संगीत दे विच लोक साजां दे विच अपना एक वक्खरा नाम है क्योंकि बोलियां हो गई भावें लोग संगीत की गीत की गल करिए जो अलगोजियां बजाया जाता तो वह स्वाद ही कुछ वक्रा हों। अज के प्रोग्राम के असी आए हुए हैं सुनाम बलदेव सिंह सुनाम जी उन्होंने कोलों उन्होंने अलगोजियां संबंधी गलबात करांगे तो नाल दी नाल मनोरंजन भी करांगे। तो इस अलगोजियां ने पंजाबी लोक गायकी दे विच कितनी अहमियत आ ते इस दे की रंग ने उहदे बारे जानकारी लवांगे। सब तो पहला स्वागत कर लैंदे आ बलदेव जी का प्रोग्राम रंग पंजाब दे विच। बलदेव जी प्यार भरी सत श्री अकाल जी ते स्वागत करदे आ प्रोग्राम रंग पंजाब दे विच जी। आया नूं तुसीं अज शहीद उधम सिंह सुनाम विखे दस्तक दिते समुची लकाई नूं ते तुहानूं तुहाडी टीम नूं मेरे वल्लों भी सत श्री अकाल जी। बलदेव जी गल इह है भी जदों भी ना साजां दी गल करदे आ तां अज दे दौर दे विच जिहड़ी भी लोक विरसे नाल जुड़ी हुई चीज़ आ भावें वह साज ने भावें वह किस्से ने तो भावें वह लोग ने तो इस तेज़ जिंदगी ने उन्होंने कितने ना कि खूंजे ला छड़िया तो बहुत घट लोग ने जिन्होंने इस विरासत नूं जिहड़ा संभालिया होया पर कितने ना कि हुण डर जिहा लगता हुंदा भी कितने ये जिहड़ियां चीज़ां ने लोक साज ने लोक सभ्याचार नाल जुड़ियां चीज़ां ने वो कितने ना कि खत्म ना हो जाण तो फिर आने वाले समय च अजायब घरां दे विच एक शो पीस की तरह ना रह जाण। तो बड़ा मुश्किल दौर है इस वक्त तो बड़े ही कह दिए काबले तारीफ करनी बनती है उन्होंने लोगों की जिन्होंने इस चीज़ को सांभिया होया तो हुण तुसी लंबा अरसा हो गया जिवें तुसी दस्सिया भी 86-87 दे तो करीब तुसी अलगोजियां नाल जुड़े हुए हो तो काफ़ी खूबसूरत साज है जदों भी पंजाबी लोक नाचां की गल करते हैं तो भंगड़ा अलगोजे तुंबी बुगचू ढड सरंगी दो तारा किन्ने साज ने जिहड़े जिन्हां दा नां जिक्र आ जांदा है ते तुसीं जिहड़ा तुहाडा अलगोजियां नाल जुड़न दा सबब है इह कद तों बणिया? देखो जी जिस तरह तुसीं कहिंदे हो भी इह साज अलोप हुंदा जा रिहा अलोप तां नहीं हुंदा क्योंकि इह साज चलाउण वाला ही भगवान है जी। जिहड़े जिहड़े साजां दी बुनियाद भगवान ने रखी होवे ये कृष्ण भगवान का साज है ये खत्म नहीं हुंदा समा अनुसार वह उपर नीचे साज हुंदे रहिंदे ने जिहड़े नवें साज आ रहे ने वह भी परमात्मा दी बनाए वह भी परमात्मा दे बनाया लेकिन जिहड़ा मेरा रुझान है अलगोजियां का मेरे घर दे विच मेरा फादर साहब अलगोजे वजाउंदा सी। अच्छा जी।
ਅਤੇ ਉਹਨਾਂ ਨੂੰ ਇੰਨੇ ਅਲਗੋਜ਼ੇ ਨਹੀਂ ਆਉਂਦੇ ਸੀ ਵੀ ਉਹ ਅਲਗੋਜ਼ਾ ਮਾਸਟਰ ਕਹਿਲਾ ਸਕਣ। ਬਸ ਉਹਨਾਂ ਨੂੰ ਥੋੜ੍ਹੇ ਜਿਹੇ ਦੋ ਚਾਰ ਕਤਾਰਜਾਂ ਆਉਂਦੇ ਸੀ, ਉਹਨਾਂ ਨੂੰ ਇਹ ਸੀਗਾ ਵੀ ਮੈਂ ਮੇਰੇ ਬੇਟੇ ਨੂੰ ਅਲਗੋਜ਼ੇ ਸਿਖਾਵਾਂ। ਫਿਰ ਇੱਕ ਦਿਨ ਮੈਂ ਇੱਥੇ ਸੁਨਾਮ ਸਾਡੇ ਪੀਰ ਬਾਬਾ ਹਜ਼ਰਤ ਗੁੱਗਾ ਜਾਹਰ ਪੀਰ ਦਾ ਮੇਲਾ ਭਰਦਾ ਹੁੰਦਾ ਸੀ ਜੀ, ਜਿਹੜਾ ਕਿ ਅੱਜ ਵੀ ਬੜੀ ਧੂਮਧਾਮ ਨਾਲ ਭਰਦਾ। ਅਤੇ ਮੈਂ ਫਾਦਰ ਸਾਹਿਬ ਦੀ ਉਂਗਲ ਫੜੀ ਹੋਈ ਅਤੇ ਮੈਂ ਕੁਦਰਤੀ, ਮੇਰਾ ਫਾਦਰ ਸਾਹਿਬ ਕਹਿੰਦਾ ਵੀ ਇਹ ਮੈਂ ਤੈਨੂੰ ਅਲਗੋਜ਼ੇ ਲੈ ਕੇ ਦਿੰਦਾ ਇੱਥੋਂ, ਵੀ ਤੈਂ ਇਹ ਅਲਗੋਜ਼ੇ ਮੈਂ ਤੈਨੂੰ ਸਿਖਾਊਂਗਾ, ਤੈਨੇ ਵਜਾਉਣੇ ਨੇ। ਉਹ ਅਲਗੋਜ਼ੇ ਤਾਂ ਹੈ ਨਹੀਂ ਸੀ, ਲੇਕਿਨ ਉਹ 50-50 ਪੈਸੇ ਦੀਆਂ ਉਦੋਂ ਦੋ ਬਾਂਸਰੀਆਂ ਨੂੰ ਬਿਲਕੁਲ ਉਹਨਾਂ ਨੇ ਮੇਲ ਕੇ ਸਾਈਜ਼ ਦੇਖ ਕੇ ਮੈਨੂੰ ਉਹ ਦਿੱਤੀਆਂ ਜੀ। ਘਰ ਲਿਆ ਕੇ ਉਹਨਾਂ ਨੇ ਮੈਨੂੰ ਕੁਛ ਹੀ ਦਿਨਾਂ ਵਿੱਚ ਉਹ ਵਜਾਉਣ ਲਾਤਾ, ਸਾਹ ਮੋੜਨ ਲਾਤਾ, ਅਤੇ ਜਿੰਨਾ ਕੁ ਉਹਨਾਂ ਨੂੰ ਆਉਂਦਾ ਸੀ ਉਹਨਾਂ ਨੇ ਮੈਨੂੰ ਦਿੱਤਾ। ਉਸ ਤੋਂ ਬਾਅਦ ਜਿਹੜੇ ਉਸਤਾਦ ਮੰਗਲ ਜੀ ਨੇ ਜੀ, ਜਿਨ੍ਹਾਂ ਨੇ ਲੁੱਡੀ ਭਾਨਾ ਰਾਮ ਢੋਲੀ ਅਤੇ ਮੰਗਲ ਉਸਤਾਦ ਅਤੇ ਇਹ 14-15 ਸ਼ਖਸ ਹੋਏ ਨੇ ਸੁਨਾਮ ਦੇ ਵਿੱਚ ਰਹਿਣ ਵਾਲੇ ਜੀ, ਜਿਨ੍ਹਾਂ ਨੇ ਲੁੱਡੀ ਨੂੰ ਜਨਮ ਦਿੱਤਾ ਅਤੇ ਨਿਆਂ ਦੌਰ ਫਿਲਮ ਦੇ ਵਿੱਚ ਇਹ ਦੇਸ਼ ਹੈ ਵੀਰ ਜਵਾਨੋ ਕਾ ਗੀਤ ਦੇ ਉੱਤੇ ਫਿਲਮ ਆਇਆ। ਉਹ ਸਾਡੇ ਘਰ ਦੇ ਨਜ਼ਦੀਕ ਹੀ ਰਹਿੰਦੇ ਸੀ ਜੀ, ਅਤੇ ਉਹਨਾਂ ਦਾ ਸਾਡੇ ਘਰ ਆਉਣਾ ਜਾਣਾ ਸੀ। ਅਤੇ ਇੱਕ ਦਿਨ ਮੰਗਲ ਉਸਤਾਦ ਜੀ ਸਾਡੇ ਘਰ ਆਏ ਅਤੇ ਮੇਰੇ ਫਾਦਰ ਸਾਹਿਬ ਨੂੰ ਕਿਹਾ ਵੀ ਮੈਂ ਘਰ ਅਲਗੋਜ਼ੇ ਵਜਾ ਰਿਹਾ ਸੀ ਅਤੇ ਜਿਸ ਜਿਹੇ ਆਉਂਦੇ ਸੀ ਉਹ ਤਾਂ ਵਜਾ ਰਿਹਾ ਸੀ। ਉਹ ਮੇਰੇ ਫਾਦਰ ਸਾਹਿਬ ਨੂੰ ਕਹਿੰਦੇ ਵੀ ਸਰਦਾਰ, ਜਿੰਨੇ ਕੁ ਅਲਗੋਜ਼ੇ ਤੈਨੂੰ ਆਉਂਦੇ ਸੀ ਤੈਨੇ ਸਿਖਾਤੇ, ਵੀ ਹੁਣ ਤੂੰ ਇਹ ਬੱਚਾ ਸਾਨੂੰ ਦੇ ਦੇ, ਇਹਨੂੰ ਅਲਗੋਜ਼ੇ ਮੈਂ ਸਿਖਾਊਂਗਾ। ਬਸ ਫਿਰ ਮੇਰਾ ਉਦੋਂ ਤੋਂ ਰੁਝਾਨ ਸ਼ੁਰੂ ਹੋ ਗਿਆ। ਬੰਦੇ ਦੀ ਜ਼ਿੰਦਗੀ ਗੁਰੂ ਦੀ ਸ਼ਰਨ ਪੈਣ ਤੱਕ ਹੀ ਹੁੰਦੀ ਹੈ ਜੀ, ਗੁਰੂ ਕੋਲ ਚਲੇ ਗਏ ਤਾਂ ਫਿਰ ਗੁਰੂ ਨੇ ਦੇਖਣਾ ਹੁੰਦਾ ਹੁਣ ਇਹਨੂੰ ਕੀ ਕਰਾਈਏ ਜੀ। ਸਹੀ ਹੈ। ਅਤੇ ਫਿਰ ਇਹ ਗੱਲ ਹੁੰਦੀ ਹੈ ਵੀ ਇੱਕ ਤਾਂ ਸਿੱਖਣਾ ਸ਼ੁਰੂ ਕਰਨਾ, ਫਿਰ ਉਹ ਤੋਂ ਬਾਅਦ ਹੁੰਦਾ ਵੀ ਤੁਹਾਨੂੰ ਨਾ ਮੌਕਾ ਮਿਲਦਾ ਵੀ ਕਿਸੇ ਪਲੇਟਫਾਰਮ 'ਤੇ ਆਪਣੀ ਜਿਹੜੀ ਕਲਾ ਆ ਉਹਦੀ ਪੇਸ਼ਕਾਰੀ ਕਰਨ ਦਾ। ਹਾਂਜੀ। ਅਤੇ ਜਦੋਂ ਫਿਰ ਦਰਸ਼ਕ ਉਹਨੂੰ ਦੇਖ ਕੇ ਤਾੜੀਆਂ ਮਾਰਦੇ ਨੇ ਅਤੇ ਤੁਹਾਨੂੰ ਵੀ ਸਕੂਨ ਮਿਲਦਾ ਵੀ ਹਾਂ ਵੀ ਜਿਹੜੀ ਮੇਰੀ ਮਿਹਨਤ ਆ ਉਹ ਲੱਗਦਾ ਹੁਣ ਸਫਲ ਹੋ ਗਈ ਹੈ। ਹਾਂਜੀ ਹਾਂ। ਇਹ ਸਬੱਬ ਫਿਰ ਕਦੋਂ ਬਣਿਆ? ਬਹਿ ਜੀ, ਇਹ 87-88 ਦੇ ਵਿੱਚ ਜਦੋਂ ਮੰਗਲ ਉਸਤਾਦ ਜੀ ਘਰ ਨਹੀਂ ਹੁੰਦੇ ਸੀਗੇ ਕਿਉਂਕਿ ਉਹ ਜ਼ਿਆਦਾਤਰ ਪੰਮੀ ਬਾਈ ਨਾਲ ਰਹਿੰਦੇ ਸੀ ਹੁੰਦੇ ਸੀ। ਉਦੋਂ ਪੰਮੀ ਬਾਈ ਜੀ ਨੌਰਥ ਜ਼ੋਨ ਕਲਚਰ ਸੈਂਟਰ ਦੇ ਪ੍ਰੋਗਰਾਮ ਡਾਇਰੈਕਟਰ ਸੀਗੇ, ਉਹ ਉਹਨਾਂ ਦੇ ਨਾਲ 24 ਘੰਟੇ ਅਟੈਚ ਹੀ ਰਹਿੰਦੇ ਸੀ ਜੀ। ਉਹ ਘਰ ਨਹੀਂ ਹੁੰਦੇ ਸੀਗੇ ਤਾਂ ਫਿਰ ਕਈ ਵਾਰੀ ਅਲਗੋਜ਼ਿਆਂ 'ਤੇ ਮੈਨੂੰ ਜਾਣ ਦਾ ਮੌਕਾ ਮਿਲ ਜਾਂਦਾ। ਜਿਹੜੀ ਉਸਤਾਦ ਦੇ ਘਰ ਵਾਲੀ ਸੀਗੀ, ਜਿਹੜੀ ਜਿਹਨੂੰ ਅਸੀਂ ਉਸਤਾਦ ਨਹੀਂ ਕਹਿੰਦੇ ਸੀ, ਉਹ ਫਿਰ ਮੈਨੂੰ ਭੇਜ ਦਿੰਦੀ ਕਈ ਵਾਰੀ ਵੀ ਉਹ ਚੱਲ ਤੇਰਾ ਉਸਤਾਦ ਤਾਂ ਹੈ ਨਹੀਂ, ਵੀ ਚੱਲ ਤੂੰ ਇਹਨਾਂ ਦਾ ਕੰਮ ਸਾਰਿਆ। ਉੱਥੋਂ ਫਿਰ ਮੇਰਾ ਰੁਝਾਨ ਸ਼ੁਰੂ ਹੋ ਗਿਆ। ਜੱਕ ਜੀ ਖੁੱਲ੍ਹ ਗਈ? ਫਿਰ ਜੱਕ ਖੁੱਲ੍ਹ ਗਈ, ਮੈਂ ਆਪਣੇ ਗਿਆ ਉਸਤਾਦ ਨਹੀਂ ਤਾਂ ਕਹਿਣ 'ਤੇ ਗਿਆ। ਅੱਛਾ ਜੀ। ਕਿਉਂਕਿ ਜਦੋਂ ਮੈਨੂੰ ਉਸਤਾਦ ਕਹੂਗਾ ਤਾਂ ਮੈਂ ਉਦੋਂ ਹੀ ਜਾਣਾ, ਮੈਂ ਉਸਤਾਦ ਪਹਿਲਾਂ ਸਟੇਜ 'ਤੇ ਜਾਣਾ ਨਹੀਂ। ਅਤੇ ਫਿਰ ਅਲਗੋਜ਼ਿਆਂ ਦੇ ਨਾਲ ਨਾਲ ਹੋਰ ਸਾਜ਼ ਵੀ ਤੁਸੀਂ ਮਤਲਬ ਸਿੱਖੇ? ਹਾਂ, ਹੋਰ ਸਾਜ਼ ਬਹੁਤ ਨੇ। ਹੋਰ ਢੋਲਕ ਵਜਾਈਦੀ ਆ, ਹਾਰਮੋਨੀਅਮ ਵਜਾਈਦਾ, ਤੂੰਬੀ ਵਜਾਈਦੀ ਆ, ਆ ਤੁਹਾਨੂੰ ਅੱਜ ਢੱਡ ਵੀ ਸਿਖਾਵਾਂਗੇ, ਢੱਡ ਵੀ ਵਜਾਈਦੀ ਆ, ਫਲਿਊਟ ਵਜਾਈਦੀ ਆ, ਸੱਪ ਕਾਟਵਾਂ ਡਫਲੀ ਵਜਾਈਦੀ ਆ, ਗੁੱਗੇ ਭਗਤ ਜੀ ਵਾਲਾ ਡੋਰੂ ਵਜਾਈਦਾ, ਡੱਫ ਡਾਰੀਆ ਸਾਰੇ ਜਾਣੀ ਕਿ ਸਾਜ਼ ਤਕਰੀਬਨ ਸਾਰੇ, ਕਿਉਂਕਿ ਕਾਲਜਾਂ ਦੇ ਵਿੱਚ ਮੈਂ ਬਹੁਤ ਜ਼ਿਆਦਾ ਫੋਕ ਔਰਕੈਸਟਰੇ ਤਿਆਰ ਕਰਵਾਏ ਜੀ। ਜੇ ਫੋਕ ਔਰਕੈਸਟਰਾ ਤਿਆਰ ਕਰਵਾਉਣਾ ਹੋਵੇ ਫਿਰ ਸਾਰੇ ਸਾਜ਼ਾਂ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ ਜੀ, ਜ਼ਰੂਰੀ। ਚਲੋ, ਇੱਕ ਸਾਜ਼ ਨਾਲ ਤੁਹਾਡੀ ਜਿਹੜੀ ਇਹ ਨਾਮ ਬਣ ਜਾਂਦਾ, ਪਰ ਬਾਕੀ ਵੀ ਤੁਹਾਨੂੰ ਕਿਤੇ ਆਉਣੇ ਸਿੱਖਣੇ ਜ਼ਰੂਰੀ ਨੇ। ਅਤੇ ਮਤਲਬ ਚਲੋ, ਗੱਲਾਂ ਬਾਤਾਂ ਆਪਾਂ ਨਾਲ ਦੀ ਨਾਲ ਕਰਾਂਗੇ ਤੁਹਾਡੇ ਇਸ ਲੋਕ ਸਾਜ਼ਾਂ ਦੇ ਸਫ਼ਰ ਦੀਆਂ ਨਾਲੇ ਜ਼ਿੰਦਗੀ ਦੀਆਂ ਵੀ, ਤਾਂ ਮੈਂ ਕਹੂੰਗਾ ਕੁਝ ਸਾਡੇ ਨਾਲ ਥੋੜ੍ਹਾ ਜਿਹਾ ਹੋ ਜਾਵੇ ਸੰਗੀਤ, ਜ਼ਰੂਰ ਸਾਡੇ ਨਾਲ ਕੋਈ ਸਾਂਝ ਪਾਓ। ਜ਼ਰੂਰ ਜ਼ਰੂਰ। ਅਤੇ ਨਾਲੇ ਜਿਹੜਾ ਤੁਸੀਂ ਹੁਣ ਇਹ ਵਰਤ ਰਹੇ ਹੋ ਇਹਦੇ ਬਾਰੇ ਵੀ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਇਹ ਜਿਹੜਾ ਅਲਗੋਜ਼ੇ ਨੇ ਕਿਸ ਚੀਜ਼ ਤੋਂ ਬਣੇ ਹੋਏ ਨੇ? ਇਹ ਅਲਗੋਜ਼ੇ ਨੇ ਜੀ, ਹੈ ਤਾਂ ਉਸਤਾਦ ਜੀ ਦੇ ਦਿੱਤੇ ਹੋਏ ਨੇ, ਬਹੁਤ ਪੁਰਾਣੇ ਬਣੇ ਹੋਏ ਨੇ, ਕਾਗਜ਼ੀ ਬਾਂਸ ਦੇ ਬਣੇ ਹੋਏ ਨੇ, ਕਾਗਜ਼ੀ ਬਾਂਸ ਬਣਦੇ ਟਾਲੀ ਦੇ ਵੀ ਨੇ। ਇਹਨਾਂ ਦੇ ਮੂੰਹ ਦੇ ਵਿੱਚ ਕਰੀਰ ਦੀਆਂ ਡੱਟ ਪੈਂਦੇ ਨੇ, ਜਿਹੜੇ ਇਹ ਪੈਂਦੇ ਨੇ ਇਹ ਕਰੀਰ ਦੇ ਘੜ ਕੇ ਬਣਾਏ ਜਾਂਦੇ ਨੇ। ਠੀਕ ਹੈ। ਕਰੀਰ ਦੀ ਲੱਕੜ ਦੇ ਉੱਪਰ ਮੂੰਹ ਦੇ ਵਿੱਚ ਨਿਕਲ ਰਹੀ ਗਿੱਲੀ ਹਵਾ ਦੀ ਨਮੀ ਦਾ ਅਸਰ ਨਹੀਂ ਪੈਂਦਾ, ਅਸਰ ਨਹੀਂ ਪੈਂਦਾ। ਬਾਕੀ ਲੱਕੜਾਂ ਆਪਣਾ ਆਕਾਰ ਛੱਡ ਜਾਂਦੀਆਂ ਨੇ। ਠੀਕ ਹੈ। ਉਹ ਖੁੱਲ੍ਹ ਕੇ ਇਸ ਦੇ ਵਿੱਚ ਬਿਲਕੁਲ ਹਵਾ ਦਾ ਬਰੀਕ ਰਸਤਾ ਹੈ, ਉਹ ਬੰਦ ਹੋ ਜਾਂਦਾ ਜੇ ਗਿੱਲੀ ਹਵਾ ਪੈ ਜਾਵੇ ਜਾਂ ਥੁੱਕ ਪੈ ਜਾਵੇ,
ਉਹ ਨਾਲ ਦੀ ਨਾਲ ਬੰਦ ਹੋ ਜਾਏਗਾ, ਲੇਕਿਨ ਇਹ ਬੰਦ ਨਹੀਂ ਹੋਣ ਦਿੰਦਾ। ਇਹ ਫਿਰ ਜੁਆਇੰਟ ਕੀਤਾ ਇਹਨੂੰ ਜੋੜਿਆ ਹੋਇਆ? ਹਾਂ। ਅੱਛਾ, ਇਹਨੂੰ ਜੋੜ ਦਿੰਦੇ ਮੂੰਹ ਇਸ ਕਰਕੇ ਵੀ ਇਹ ਫਿਰ ਉਹਦੇ ਸੁਰਾਂ ਦੇ ਹਿਸਾਬ ਕਿਤਾਬ ਨਾਲ ਇਹ ਸਾਰੇ ਜਿਹੜੇ ਹੈਗੇ ਨੇ ਇਹਦੇ ਵਿੱਚ ਸੁਰਾਖ ਕੱਢੇ ਜਾਂਦੇ ਨੇ। ਮਾਰੋ ਜੀ ਫੂਕ, ਫਿਰ ਦੇਖੋ ਕੀ ਕਹਿੰਦੇ ਨੇ। ਕੀ ਸੁਣਾ ਰਹੇ ਹੋ, ਕਿਹੜੀ ਧੁਨ 'ਤੇ? ਵੈਸੇ ਮੈਂ ਤੁਹਾਨੂੰ ਸੁਣਾ ਰਿਹਾ ਜੀ, ਡਿੱਗ ਪਈ ਨੀ ਗੋਰੀ ਸੀਸ ਮਹਿਲ ਤੋਂ। ਖੂਬਸੂਰਤ ਦਲੀਪ ਜੀ, ਜਿਵੇਂ ਸਭ ਤੋਂ ਪਹਿਲਾਂ ਚਲੋ ਕੁਝ ਧੁਨਾਂ ਹੁੰਦੀਆਂ ਨੇ ਬੜੀਆਂ ਮਕਬੂਲ ਦੀਆਂ, ਉਹ ਤੁਹਾਨੂੰ ਸਿਖਾਉਣੀਆਂ ਤੁਹਾਡੇ ਉਸਤਾਦ ਸ਼ੁਰੂ ਕਰਦੇ ਨੇ, ਹੌਲੀ ਹੌਲੀ ਆਪਾਂ ਵੀ ਰਿਆਜ਼ ਵਗੈਰਾ ਕਰਦੇ ਹਾਂ। ਹਾਂਜੀ ਹਾਂ। ਅਤੇ ਇਹਦੇ ਨਾਲ ਫਿਰ ਤੁਸੀਂ ਜਿਹੜਾ ਤੁਹਾਡਾ ਪ੍ਰੋਫੈਸ਼ਨਲ ਦੌਰ ਚੱਲਿਆ, ਹਾਂਜੀ, ਇਹਦੇ ਵਿੱਚ ਉਹਦੇ ਫਿਰ ਕਿਸੇ ਸਿੰਗਰਾਂ ਦੇ ਨਾਲ ਵੀ ਤੁਸੀਂ ਸਟੇਜ ਤੋਂ? ਬਹੁਤ ਬਹੁਤ ਜੀ, ਕਿਉਂਕਿ ਹਾਂ ਆਪਣੇ ਉਸਤਾਦ ਦੇ ਨਾਲ। ਫਿਰ ਤੁਸੀਂ ਕਿਹੜੇ ਗੀਤ ਤੁਹਾਨੂੰ ਪਸੰਦ ਸੀ ਵੀ ਜਿਹੜੇ ਉਹਦੇ 'ਤੇ ਉਹ ਕਰਦੇ ਸੀ ਤੁਸੀਂ ਪਰਫੋਰਮੈਂਸ? ਉਸਤਾਦ ਨਾਲ ਉਹ ਗੀਤ ਨਹੀਂ ਸੀਗੇ। ਅੱਛਾ ਜੀ। ਲੁੱਡੀ ਦੀਆਂ ਬੋਲੀਆਂ ਸੀਗੀਆਂ, ਬੋਲੀਆਂ ਦੇ ਉੱਤੇ। ਉਸਤਾਦ ਜੀ ਲੁੱਡੀ ਦੇ ਮਾਸਟਰ ਸੀਗੇ। ਉਸਤਾਦ ਜੀ ਨੇ ਗੌਰਮੈਂਟ ਸਕੂਲ ਸੁਨਾਮ ਇੱਥੇ ਨੇੜੇ ਹੀ ਆ, ਠੀਕ ਹੈ, ਉਹਨਾਂ ਦੇ ਵਿੱਚ ਸ਼ਾਮ ਨੂੰ ਲੁੱਡੀ ਦੀ ਰਿਹਰਸਲ ਹੁੰਦੀ ਸੀ। ਮੇਰਾ ਭਾਗਾ ਵਾਲਾ ਸਮਾਂ ਉਹੀ ਸੀ ਜਿਹੜਾ ਮੈਨੂੰ ਉਸਤਾਦਾਂ ਨਾਲ ਨੱਚਣ ਦਾ ਅਤੇ ਅਲਗੋਜ਼ਿਆਂ ਦਾ ਅਤੇ ਢੋਲ ਦਾ ਜਿਹੜਾ ਸਮਾਂ ਮਿਲਿਆ। ਠੀਕ। ਉਸਤਾਦ ਜੀ ਹੁਣੇ ਸ਼ਾਮ ਨੂੰ ਰਿਹਰਸਲ ਕਰਦੇ ਅਤੇ ਮੈਂ ਕਦੇ ਅਲਗ ਲੁੱਡੀ ਪਾਉਣੀ ਅਤੇ ਕਦੇ ਢੋਲ ਚੱਕ ਲੈਣਾ ਅਤੇ ਕਦੇ ਕਹਿ ਦੇਣਾ ਵੀ ਤੂੰ ਅੱਜ ਅਲਗੋਜ਼ਿਆਂ 'ਤੇ ਖੜ। ਅੱਛਾ। ਅਤੇ ਉਹ ਬੋਲੀਆਂ ਹੁੰਦੀਆਂ ਸੀ, ਬੋਲੀਆਂ ਹੁੰਦੀਆਂ ਸੀ ਲੁੱਡੀ ਦੀਆਂ। ਇੱਕ ਅੱਧੀ ਬੋਲੀ ਆਉਣਗੇ ਫਿਰ? ਹਾਂ, ਬੋਲੀਆਂ, ਬੋਲੀ ਸੁਣਾਵਾਂ? ਹਾਂਜੀ ਹਾਂਜੀ, ਬੋਲੀ ਸੁਣਾਓ। ਨਾਲ ਜੇ ਇੱਕ ਸਾਥੀ ਹੁੰਦਾ ਫਿਰ ਤਾਂ ਗੱਲ ਹੋਰ ਸੀ, ਮੈਂ ਪਹਿਲਾਂ ਗੱਲ ਬੋਲੀਆਂ ਸੁਣ ਲਈ। ਬਈ ਦੇਸ਼ ਮੇਰਾ ਖੁਸ਼ੀਆਂ ਦਾ ਖੇੜਾ, ਲੱਕ ਬਹਾਰਾਂ ਜਿਸ ਥਾਂ, ਬਈ ਸਾਵਣ ਦੇ ਵਿੱਚ ਰਿਮ ਚਿਮ ਰਿਮ ਚਿਮ, ਹੋ ਸਾਵਣ ਦੇ ਵਿੱਚ ਰਿਮ ਚਿਮ ਰਿਮ ਚਿਮ, ਪੈਣ ਫੁਹਾਰਾਂ ਜਿਸ ਥਾਂ, ਹੋ ਦੇਸ਼ ਮੇਰੇ ਦੀ ਗੋਦੀ ਅੰਦਰ ਵਗਦੇ ਪੰਜ ਦਰਿਆ, ਹੋ ਮੇਰੇ ਦੀ ਗੋਦੀ ਅੰਦਰ ਵਗਦੇ ਪੰਜ ਦਰਿਆ, ਪਿੱਪਲਾਂ ਤੇ ਪੀਂਗਾਂ ਦੀਆਂ ਛਾਵਾਂ, ਦੇਂਦੀਆਂ ਨਸ਼ਾ ਚੜ੍ਹਾ ਓਏ ਬੇਲੀਆ, ਦੇਂਦੀਆਂ ਨਸ਼ਾ ਚੜ੍ਹਾ। ਉਦੋਂ ਅਜਿਹੇ ਬੋਲੀਆਂ ਹੁੰਦੀਆਂ, ਉਦੋਂ ਇਹਨਾਂ ਦੇ ਨਾਲ ਅਲਗੋਜ਼ੇ ਬਣਾਉਣ ਦਾ ਸ਼ੁਰੂਆਤੀ। ਅਤੇ ਕਈ ਵਾਰ ਜਿਹੜੇ ਅਲਗੋਜ਼ੇ ਨੇ ਨਾ, ਇਹਦੇ ਵਿੱਚ ਜਿਹੜਾ ਜਲਗੋਜੇ ਵਜਾਉਂਦਾ ਉਹ ਗਾ ਨਹੀਂ ਸਕਦਾ, ਉਹਨੂੰ ਨਾਲ ਸਾਥ ਦੇਣਾ ਹੁੰਦਾ, ਪਰ ਉਹ ਤੁੰਬੀ ਵਾਲੇ ਜਿਹੜੇ ਤੁੰਬੀ ਵਜਾਉਂਦੇ ਆ ਉਹਦੇ ਨਾਲ ਗਾ ਵੀ ਹੋ ਜਾਂਦਾ, ਉਹ ਦੋਹੇ ਤੁਹਾਡੀਆਂ ਕਲਾਂ ਜਿਹੜੀਆਂ ਪੇਸ਼ਕਾਰੀ ਹੋ ਜਾਂਦੀਆਂ ਨੇ। ਫਿਰ ਤੁਸੀਂ ਮਤਲਬ ਨਾਲ ਦੀ ਨਾਲ ਫਿਰ ਜਦੋਂ ਇਕੱਠੇ ਕੰਮ ਕਰਦੇ ਸੀ ਬੋਲੀਆਂ 'ਤੇ ਵੀ ਤੁਸੀਂ ਚੰਗਾ ਹੱਥ ਜਮਾਇਆ ਹੋ ਫਿਰ? ਨਹੀਂ, ਬੋਲੀਆਂ ਪਾਉਣ ਦਾ ਸਮਾਂ ਹੀ ਨਹੀਂ ਮਿਲਦਾ ਸੀ। ਅੱਛਾ, ਤੁਹਾਡੀ ਡਿਊਟੀ ਇਹਦੀ ਲੱਗੀ ਰਹਿੰਦੀ ਸੀ? ਉਹਨਾਂ ਨੂੰ ਵੀ ਇਹ ਡਰ ਰਹਿੰਦਾ ਸੀ ਵੀ ਜੇ ਇਸ ਨੂੰ ਬੋਲੀਆਂ ਸਿਖਾਤੀਆਂ, ਇਹਨੇ ਬੋਲੀਆਂ ਆਪਾਂ ਨੂੰ ਪਾਣੀ ਨਹੀਂ ਦੇਣੀਆਂ, ਆਪਾਂ ਨੂੰ ਅਲਗੋਜ਼ਿਆਂ ਵਾਲਾ ਮਿਲਣਾ ਨਹੀਂ। ਅੱਛਾ, ਸਹੀ ਆ, ਉਹਨਾਂ ਨੂੰ ਇਹ ਡਰ ਰਹਿੰਦਾ ਸੀ। ਇੱਕ ਗੱਲ ਹੋਰ, ਜਿਵੇਂ
एक तो होंगे लोक नाच भी लोग जिवें मर्जी तुसीं नच लो, पर जदों कई बार उन्हूं किसी चीज़ बन लिया जाता एक सीकुएंस दे विच भी हाँ इन्हूं इदां ही करना, तो शायद लगता वो चीज़ हौली हौली मतलब खत्म होने लग जाती है क्योंकि सीखना जरूरी होंगे। नहीं नहीं जदों कोई भी जिस तरह लुड्डी पैंदी सी लुड्डी नूं पाउण वाले लुड्डी नूं समर्पित लोग सी, जिहड़ी अजकल लुड्डी पैंदी आ वो सिर्फ शील्ड जितने लई पैंदी आ, वह लुड्डी पाउण लई नहीं लुड्डी नूं समर्पित लोग नहीं हैगे, उहनां नूं शील्ड उहनां नूं फस्ट प्लेस चाहीदी है लेकिन लुड्डी नहीं चाहीदी। ए मतलब तुसीं फिर मतलब काफ़ी तो रंग रूप तो फिर बदल गया होना। वाह जी वाह क्या बात है, उदों दियां बोलियां भी बदल गईयां ते उदों दा हुण तुसीं देखो भी स्टेज ते भंगड़ा पैंदा ते ओह रंग बनदा ही नहीं है, आपस विच एक एक हुंदा ही नहीं है, ते उहदी स्पीड इन्नी तेज़ हो गई ते ओह एक एक्सरसाइज लगन लग जांदी है कई वारी, तां इन्नी स्पीड तेज़ हो गई भी लोड़ तो वध तेज़ हो जांदी। तो मैं चाहूँगा भी एक अद्धा होर गीत जो तुहानू दिल दे करीब हो गए। हाँ बिल्कुल जरूर, मैं पहला दो लाइना जरूर सुनायो फिर ये तुसी अलग चक्के ने है ना, इहदा की फर्क है दूजे अलगोजे नालों? हाँ वो लड़की वाला स्केल सीगा। ठीक है वो फिर ओहो जी आवाज़ कढ़दे ने फिर पतले सुर हुंदे ने। ठीक है तो इहदे विच आपां ਇਹਦੇ ਵਿੱਚ ਆਪਾਂ ਤੁਹਾਨੂੰ ਸੁਣਾਵਾਂਗੇ ਬਾਪੂ ਵੇ ਅੱਡ ਹੁੰਦੇ ਆ ਮੈਂ ਲੈ ਦੇ समा तुसीं लगातार बजा लैंदे हो? खैर इहदा समा कोई निर्धारित तां नहीं हुंदा, भी जिन्ना चिर संगीत चलदा तां इह शरीर उन्ना चिर जवाब देण वाला तां है नहीं क्योंकि इह जो अलगोजे बाहर ने लेकिन इन्हां दियां जो अंदर अंतरिक्ष आत्मा तो मेरे अंदर ने खुशी मिलन लग जाए। ये साज जो तुसीं देखो बजाउंदे हो ना एक मतलब रूह नूं सकून जे भी दिंदे ने अपने आप नूं मन नूं, मतलब जिहड़ा अज दे समें दे विच डिप्रैशन जां होर चीज़ां ने तां बंदा इह कला नाल जिहड़ा जुड़िया होया तो मन नूं जिहड़ा रूह नूं सकून। मैं तुहानूं इक गल दसदा भी चौथी क्लास दे विच मैं 26 जनवरी दे विच भंगड़ा पाउण वास्ते टीम की तैयारी हो रही सी ते सतपाल शर्मा मास्टर जी हुंदे सीगे पिंड चट्ठे सेखमा इत्थे नेड़े ही आ जी, उन्होंने मैनू बुलाया 6 मुंडे 6 कुड़ियां नूं कहिंदा भी तुसीं इत्थे मैं तुहानूं भंगड़ा तैयार कराना, लेकिन मैनू उन्होंने अलगोजियां दी जोड़ी हथ च देती। अच्छा उदों मैनू पता नहीं सी भी अलगोजे की हुंदे ने। अच्छा वह मैं उन्होंने सोचिया भी ये बच्चा वह कहिंदा भी देख तेने मूँह च पा के सिर्फ ट्राली च खड़ना तैं इन्हां नाल छेड़खानी नहीं करनी तैं बजाउणे नहीं है भी तेनू बजाउणे नहीं आउंदे। मां जी ठीक है, पर जदों उस्ताद जी परां नूं गए मैं उहदे च फूक मार के देखी उहनां दे फूक दे मारन दे विच कैसियां तरंगां निकलिया करन मेरे सारे पिंडे दे लूं खड़े हो जा करन। जिहड़े हुण तुसीं गल कीतीआं ने भी सकून मिलदा, मैंने असली सकून उदों देखिआ जिद्दन मैंने पहली फूक मारी उहदे च। ओह फिर अलगोजे इत्थों तक आ गए
ਵੀ ਉਹ ਉਸਤਾਦ ਲੋਕ ਸੀ ਇੱਕ ਫੂਕ ਉਹਨਾਂ ਦੀ ਇੱਥੇ ਤੱਕ ਲਿਆਈ ਮੈਨੂੰ ਅਤੇ ਜੀ ਅਲਗੋਜੇ ਦੇਖੋ ਕਾਫੀ ਜਿਹੜੇ ਲੋਕ ਨੇ ਜਿਹੜੇ ਲੋਕ ਸਾਜ਼ ਨਾਲ ਜੁੜੇ ਹੋਏ ਨੇ ਅਲਗੋਜੇ ਵਜਾਉਂਦੇ ਨੇ ਤਾਂ ਕਈ ਇਸ ਦੀਆਂ ਬਰੀਕੀਆਂ ਜਦੋਂ ਆਪਾਂ ਡੂੰਘਾਈ ਜਾਂਦੇ ਹਾਂ ਤਾਂ ਕਿੰਨਾ ਕੁਝ ਇਹਦੇ ਬਾਰੇ ਪਤਾ ਲੱਗ ਜਾਂਦਾ ਹਾਂਜੀ ਖਾਸੀਅਤ ਕੀ ਹੈ ਸਾਜ਼ ਦੀ ਕਿਸ ਜਿਹੜੀ ਡੂੰਘਾਈ ਤੋਂ ਆਪਾਂ ਗੱਲ ਕਰੀਏ ਇੱਕ ਤਾਂ ਚਲੋ ਫੂਕ ਮਾਰਨੀ ਵੱਖਰੀ ਗੱਲ ਹੁੰਦੀ ਹੈ ਪਰ ਫੂਕ ਮਾਰ ਕੇ ਉਹਦੇ ਵਿੱਚੋਂ ਕਹਿੰਦੀ ਅਲਖ ਜਗਾਉਣੀ ਉਹਦੇ ਵਿੱਚੋਂ ਕਲਾ ਨੂੰ ਅਲਖ ਇਸ ਤਰ੍ਹਾਂ ਜੀ ਵੀ ਜਦੋਂ ਆਪਾਂ ਕਿਸੇ ਬੱਚੇ ਨਾਲ ਅਲਗੋਜੇ ਵਜਾਉਂਦੇ ਹਾਂ ਜਾਂ ਬੱਚੀ ਨਾਲ ਵਜਾਉਂਦੇ ਹਾਂ ਜਾਂ ਕਿਸੇ ਕਲਾਕਾਰ ਨਾਲ ਵਜਾਉਂਦੇ ਹਾਂ ਜਾਂ ਸਟੂਡੀਓ 'ਚ ਵਜਾਉਂਦੇ ਹਾਂ ਉਹ ਸਹੀ ਉਹੀ ਸੁਰਾਂ ਦੇ ਵਿੱਚ ਅਲਗੋਜ਼ਾ ਤਿਆਰ ਹੋਣਾ ਚਾਹੀਦਾ ਜਿਹੜੀਆਂ ਸੁਰੀਆਂ ਸਟੂਡੀਓ 'ਚ ਪਲੇ ਹੋਣੀਆਂ ਚਾਹੀਦੀਆਂ ਨੇ ਜੇ ਸੁਰਾਂ 'ਚ ਫਰਕ ਪੈ ਗਿਆ ਇਹ ਜ਼ਿਆਦਾਤਰ ਭੈਰਵੀ ਰਾਗ ਦੇ ਵਿੱਚ ਵੱਜਦੇ ਨੇ ਜੇ ਸੁਰਾਂ 'ਚ ਫਰਕ ਪੈ ਗਿਆ ਨਾ ਇਹ ਸਟੂਡੀਓ 'ਚ ਵੱਜੇ ਨਾ ਇਹ ਤੁਹਾਡੇ ਕਿਸੇ ਕਲਾਕਾਰ ਨਾਲ ਵੱਜੇ ਨਾ ਇਹ ਤੁਹਾਡੇ ਮਲਵਈ ਦੇ ਲੁੱਡੀ ਨਾਲ ਵੱਜੇ ਵਜਾਈ ਜਾਓਗੇ ਲੇਕਿਨ ਤੁਹਾਨੂੰ ਸੁਮੇਲ ਪਸੰਦ ਨਹੀਂ ਹੋਏਗਾ ਜੀ ਇਹਨਾਂ ਦਾ ਸੁਮੇਲ ਨਹੀਂ ਹੋਏਗਾ ਇਹਦੀ ਪਛਾਣ ਕੀ ਹੈ ਪਹਿਚਾਣ ਤਾਂ ਇਹ ਜੀ ਬੰਦਾ ਪੂਰਾ ਕਲਾਕਾਰ ਦੇਖੋ ਜੀ ਪਹਿਚਾਣ ਤਾਂ ਇੱਕ ਪਾਸੇ ਹਾਰਮੋਨੀਅਮ ਵਾਲਾ ਬੈਠਾ ਹੋਏ ਅਤੇ ਦੂਜੇ ਪਾਸੇ ਅਲਗੋਜ਼ੇ ਵਾਲਾ ਬੈਠਾ ਹੋਏ ਉਹ ਆਪਸ ਵਿੱਚ ਇਹਨੂੰ ਮਿਲਣ ਜੇ ਨਹੀਂ ਮਿਲਦਾ ਫਿਰ ਉਹਨੂੰ ਮਿਲਣ ਉਹ ਜੇ ਕੋਈ ਘੱਟ ਕਿਸੇ ਸਵਰ ਦੀ ਜਿਸ ਤਰ੍ਹਾਂ ਕਿਸੇ ਸਵਰ ਦੀ ਆਵਾਜ਼ ਘੱਟ ਆ ਰਹੀ ਆ ਜਿਸ ਤਰ੍ਹਾਂ ਆਪਾਂ ਤੁਹਾਨੂੰ ਦੱਸੀਏ ਹਾਂਜੀ ਵੀ ਜਿਸ ਤਰ੍ਹਾਂ ਇਸ ਸੁਰ ਦੀ ਆਵਾਜ਼ ਆ ਜਿਹੜੀ ਹਾਰਮੋਨੀਅਮ ਦੇ ਵਿੱਚ ਘੱਟ ਆ ਰਹੀ ਆ ਤਾਂ ਇਸ ਸੁਰ ਨੂੰ ਅੱਗ ਦੇ ਨਾਲ ਰੌੜ ਗਰਮ ਕਰਕੇ ਥੋੜ੍ਹੀ ਜਿਹੀ ਇੱਕ ਉੱਪਰ ਕਰੋ ਅੱਛਾ ਇਹਦੀ ਸਾਊਂਡ ਵੀ ਉੱਪਰ ਜਾਏਗੀ ਹਾਰਮੋਨੀਅਮ 'ਚ ਫਿੱਟ ਆ ਜਾਏਗੀ ਠੀਕ ਹੈ ਲੇਕਿਨ ਇਹ ਅਲਗੋਜ਼ੇ ਬਣਾਉਣ ਵਾਲਾ ਇੱਥੋਂ ਤੱਕ ਨਹੀਂ ਪਾਉਂਦਾ ਉਹ ਅਲਗੋਜ਼ੇ ਦੋ ਪੀਸ ਕੱਟੇਗਾ ਮੇਲ ਕੇ ਗਲੀਆਂ ਕੱਢੂਗਾ ਲੇਕਿਨ ਉਹਨੂੰ ਨਹੀਂ ਪਤਾ ਲੱਗਦਾ ਇਹ ਕਿਹੜੇ ਰਾਗ 'ਚ ਬਣ ਗਿਆ ਸਹੀ ਆ ਉਹਨੂੰ ਜੇ ਜਿਹੜਾ ਇਹਦੇ ਸਾਜ਼ ਨੂੰ ਬਣਾਉਂਦਾ ਅਤੇ ਉਹਨੂੰ ਇਹਦੀ ਸਮਝ ਵੀ ਹੋਣੀ ਚਾਹੀਦੀ ਉਹਨੂੰ ਵਜਾਉਣਾ ਵੀ ਹੋਣਾ ਚਾਹੀਦਾ ਤਾਂ ਹੀ ਉਹ ਮੌਕੇ 'ਤੇ ਚੈੱਕ ਕਰਕੇ ਉਹਨੂੰ ਸਮਝ ਤਾਂ ਨਹੀਂ ਹੈਗੀ ਕਿਉਂਕਿ ਉਹ ਗੁਰੂ ਲੋਕ ਨੇ ਉਹ ਪੁਰਾਣੇ ਵੇਲਿਆਂ ਦੇ ਲੋਕ ਉਸਤਾਦ ਜੀ ਨੇ ਜੀ ਪੁਰਾਣੇ ਵੇਲਿਆਂ ਦੇ ਉਦੋਂ ਉਹ ਕਿਉਂ ਚੱਲਦਾ ਸੀ ਉਦੋਂ ਸਿਰਫ ਅਲਗੋਜ਼ਿਆਂ ਦੀ ਧੁਨ ਸੁਣੀ ਅਤੇ ਨਾਲ ਦੀ ਨਾਲ ਉਹਦੇ ਨਾਲ ਗਲੇ ਦੀ ਆਵਾਜ਼ ਮਿਲਾਈ ਅਤੇ ਗਾਤਾ ਸਹੀ ਉਹ ਵੀ ਸੀਗੇ ਜੀ ਸਹੀ ਉਹ ਵੀ ਸੀਗੇ ਕਿਉਂਕਿ ਹਾਰਮੋਨੀਅਮ ਤਾਂ ਜ਼ਿਆਦਾ ਪਹਿਲਾਂ ਨਹੀਂ ਸੀਗਾ ਹਾਰਮੋਨੀਅਮ ਤਾਂ ਤਕਰੀਬਨ 1905 ਵਿੱਚ ਆਇਆ ਮੇਰਾ ਖਿਆਲ 'ਚ ਸ਼ਾਇਦ ਜੀ ਕਿਉਂਕਿ ਜਿਹੜੇ ਸਾਡੇ ਹੁਣ ਹਰਿਮੰਦਰ ਸਾਹਿਬ ਵਿਖੇ ਹਾਰਮੋਨੀਅਮ 'ਚ ਕੀਰਤਨ ਹੁੰਦਾ ਲੇਕਿਨ ਸਾਡੇ ਸਾਜ਼ ਤਾਂ ਗੁਰੂਆਂ ਪੀਰਾਂ ਪੈਗੰਬਰਾਂ ਦੇ ਤਾਂਤੀ ਸਾਜ਼ ਨੇ ਸਾਡੇ ਤਾਂ ਸਾਡੇ ਗੁਰੂ ਸਾਹਿਬਾਨਾਂ ਨੇ ਤਾਂ ਕਿਸੇ ਨੇ ਦਿਲਰਵਾ ਵਜਾਈਆ ਕਿਸੇ ਨੇ ਸਰੰਦਾ ਵਜਾਇਆ ਕਿਸੇ ਗੁਰੂ ਪੀਰ ਨੇ ਰਬਾਬ ਵਜਾਈਏ ਸਾਡੇ ਸਾਧ ਤਾਂ ਤਾਂਤੀ ਨੇ ਇਹ ਉਦੋਂ ਨਹੀਂ ਸੀਗੇ ਇਹ ਵਿਕਸਿਤ ਜ਼ਿਆਦਾ ਹੋ ਗਏ ਸਮਾਂ ਆਉਣ 'ਤੇ ਸਾਜ਼ ਦੇ ਉੱਤੇ ਪ੍ਰਭਾਵ ਤਾਂ ਪੈਂਦਾ ਹੀ ਆ ਪਰ ਅਲੋਪ ਹੋਣ ਵਾਲੀ ਕੋਈ ਚੀਜ਼ ਨਹੀਂ ਹੈ ਰੂਪ ਬਦਲ ਜਾਂਦਾ ਅਲੋਪ ਹੋਣ ਵਾਲੀ ਕੋਈ ਚੀਜ਼ ਨਹੀਂ ਹੈ ਕਿਉਂਕਿ ਅਲੋਪ ਤਾਂ ਇਹ ਵਿਕਸਿਤ ਇਹਨਾਂ ਨੂੰ ਪਰਮਾਤਮਾ ਕਰਨ ਵਾਲਾ ਅਤੇ ਮਤਲਬ ਵੀ ਚਲੋ ਇਹ ਤਾਂ ਅਲਗੋਜ਼ਿਆਂ ਦੀ ਗੱਲ ਰਹੀ ਤਾਂ ਮੈਂ ਕਹੂੰਗਾ ਹੋਰ ਇੱਕ ਸਾਜ਼ ਦੀ ਵੀ ਜਿਵੇਂ ਤੁਸੀਂ ਦੱਸਿਆ ਮੈਂ ਤੁਹਾਨੂੰ ਢੱਡ ਸੁਣਾਉਣਾ ਜੀ ਜੀ ਅਤੇ ਢੱਡ ਇਹ ਇੱਕ ਬਹੁਤ ਵਧੀਆ ਸਾਜ਼ ਆ ਲੋਕ ਤਾਂ ਕਹਿੰਦੇ ਨੇ ਢਾਡੀਆਂ ਦੀ ਸਾਜ਼ ਜਿਹੜੀ ਢੱਡ ਹੈ ਉਹ ਢਾਡੀਆਂ ਦੀ ਸਹੀ ਆਈ ਆ ਪਰ ਮੈਂ ਕਹਿੰਦਾ ਵੀ ਇਹ ਸਾਜ਼ ਇਹ ਭੋਲੇ ਨਾਥ ਦਾ ਜਿਹੜਾ ਤਰਸੂਲ 'ਤੇ ਟੰਗਿਆ ਹੁੰਦਾ ਉਹਨੂੰ ਡਮਰੂ ਕਹਿ ਦਿੰਦੇ ਉਹਨੂੰ ਤੁਸੀਂ ਇਸ ਨੂੰ ਡਮਰੂ ਕਹਿ ਦਿਓ ਹਾਂ ਉਸ ਨੂੰ ਡਮਰੂ ਕਹਿ ਦਿਓ ਇੱਦਾਂ ਵਜਾਓਗੇ ਤਾਂ ਡਮਰੂ ਆ ਅਤੇ ਇੱਦਾਂ ਵਜਾਓਗੇ ਤਾਂ ਢੱਡ ਹੈ ਕਿਉਂਕਿ ਢਾਡੀਆਂ ਦੇ ਹਿੱਸੇ ਵੀ ਬਹੁਤ ਵੱਡਾ ਗੁਰੂ ਇਤਿਹਾਸ ਆਇਆ ਸਹੀ ਗੱਲ ਹੈ ਉਹ ਆਪਣਾ ਪਲੇ ਕਰਦੇ ਨੇ ਪਰਮਾਤਮਾ ਨੇ ਉਹਨਾਂ ਨੂੰ ਬਖਸ਼ਿਸ਼ ਦਿੱਤੀ ਆ ਗੱਲ ਇਹ ਵੀ ਵਾਕਈ ਜਦੋਂ ਨਾ ਜਿਹੜੀ ਜੋੜੀ ਆ
ਉਹ ਉਹਦੇ ਨਾਲ ਫਿਰ ਅਸਲੀ ਗੱਲ ਤਾਂ ਉਹਦੇ ਨਾਲ ਬਣਦੀ ਆ। ਹਾਂਜੀ ਹਾਂ, ਹਰੇਕ ਚੀਜ਼ ਦਾ ਜਦੋਂ ਸਮੇਲ ਹੁੰਦਾ, ਸਮੇਲ ਹੁੰਦਾ ਇਕੱਲਾ ਤਾਂ ਵੀ ਭਾਈ ਬੰਦਾ ਵੀ ਉਹ ਹੈ। ਹਾਂਜੀ ਹਾਂ, ਜ਼ਿੰਦਗੀ ਦੇ ਨਿਰਾਸ਼ੇ ਹੁੰਦਾ ਜਦ ਤੱਕ ਦੋ ਚੀਜ਼ਾਂ ਜੋੜੀ ਜੁੜਦੀਆਂ ਨੇ ਤਾਂ ਫਿਰ ਦੇਖੋ ਕਿੰਨੀ ਮਤਲਬ। ਹੁਣ ਦੇਖੋ ਇਹ ਭੋਲੇਨਾਥ ਦੇ ਤਰਸੂਲ ਤੇ ਟੰਗੀ ਹੈ ਤਾਂ ਭਗਵਾਨ ਦਾ ਹੀ ਵਿਕਸਿਤ ਕੀਤਾ ਹੋਇਆ, ਇਹ ਕ੍ਰਿਸ਼ਨ ਭਗਵਾਨ ਦੇ ਟੰਗੇ ਹੋਏ ਹੈ ਤਾਂ ਭਗਵਾਨ ਦਾ ਹੀ ਵਿਕਸਿਤ ਕੀਤਾ ਹੋਇਆ। ਬੰਦਾ ਕਹਿ ਲੈਂਦਾ ਮੈਂ ਬਣਾਈ ਆ ਲਈ, ਲੇਕਿਨ ਇਹ ਤੂੰਬੇ ਤੂੰਬੀਆਂ ਸਾਰੀਆਂ ਤਾਰਾ ਰਾਣੀ ਸਾਰੀਆਂ ਮੀਰਾ ਬਾਈ ਦੇ ਸਾਰਿਆਂ ਦੇ ਹੱਥਾਂ ਵਿੱਚ ਦੇਖੋਗੇ, ਇਹ ਕੇਵਲ ਤਾਰ ਹੀ ਨੇ, ਤਾਰ ਇੱਕ ਹੋ ਜਾਂਦੀ ਆ ਜਾਂ ਦੋ ਹੋ ਜਾਂਦੀਆਂ ਜਾਂ 10,000 ਸਾਲ ਦਾ ਇਤਿਹਾਸ ਆ, ਉਹ ਕਿੰਨਾ ਪੁਰਾਣਾ ਆ। ਹਾਂ, ਇਹ ਸਾਰੇ ਜਿੰਨੇ ਵੀ ਸਾਜ਼ ਨੇ ਹੁਣ ਇਹ ਇਸ ਸਾਈਜ਼ ਨੂੰ ਲੋੜ ਤੋਂ ਵੱਧ ਵੱਡਾ ਕਰਦੀ ਹੈ। ਬਚਾ ਲਓ, ਵੱਢ ਲਓ, ਤਾਂ ਇਹਨੂੰ ਐਂ ਧਰਾਂਗੇ ਆਪਾਂ, ਨਗਾਰਾ ਹੀ ਬਣੂਗਾ ਜੀ। ਸਹੀ ਹੈ, ਨਗਾਰਾ ਬਣ ਜਾਂਦਾ ਇਹ ਵਿੱਚ ਤਾਰ ਪਾ ਕੇ ਹਿਲਾ ਲਓ, ਗੁਪਚੂ ਬਣ ਜਾਂਦਾ। ਹਾਂ, ਵਿੱਚ ਤਾਰ ਪਾ ਲਓ, ਗੁਪਚੂ ਬਣ। ਇਹ ਸਾਰੇ ਸਾਜ਼ ਜਿੰਨੇ ਵੀ ਨੇ ਇਹ ਸਭ ਉਸ ਪਰਮਾਤਮਾ ਤੋਂ ਹੀ ਵਿਕਸਿਤ ਹੋਏ ਹੋਏ ਨੇ ਜੀ। ਅਤੇ ਬਲਦੇਵ ਜੀ, ਮੈਂ ਚਾਹੂੰਗਾ ਵੀ ਇੱਕ ਅੱਧਾ ਹੋਰ ਤੁਸੀਂ ਰੰਗ ਬੰਨੋ ਮਾੜਾ ਮੋਟਾ। ਹਾਂਜੀ ਹਾਂ, ਤੁਹਾਨੂੰ ਸੁਣਾਉਣਾ, ਇੱਕ ਅੱਧੀ ਕੋਈ ਬੋਲੀ ਵੀ ਸੁਣਾ ਦਿਓ ਫਿਰ ਨਾਲ ਨਾਲ ਹੋ ਜਾਵੇ ਕੋਈ ਪਸੰਦੀਦਾ ਬੋਲੀ। ਬੋਲੀ ਸੁਣਾ ਦੇਣਾ ਜੀ ਜੀ। ਪਿੱਪਲਾਂ ਦੀਆਂ ਜਿੱਥੇ ਅਲੜ ਛਾਵਾਂ, ਪੀਂਗਾਂ ਦੇ ਅਲਸ਼ੀ ਚਲਕਾਰੇ, ਖੂਦ ਗਾਦੀ ਤੇ ਜੱਟ ਬੈਠਾ, ਜੰਨਤ ਨੂੰ ਪਿਆ ਤਾਨੇ ਮਾਰੇ, ਜਿੱਥੇ ਤੀਦੋ ਦੀ ਵੰਜਲੀ ਨੇ, ਜਿੱਥੇ ਤੀਦੋ ਦੀ ਵੰਜਲੀ ਨੇ ਲੁੱਟ ਲਏ ਕਈ ਮਸਤ ਸ਼ਵਾਬ। ਏ ਮੇਰਾ ਪੰਜਾਬ ਬੇਲੀਓ, ਏ ਮੇਰਾ ਪੰਜਾਬ, ਏ ਮੇਰਾ ਪੰਜਾਬ ਬੇਲੀਓ, ਏ ਮੇਰਾ ਪੰਜਾਬ। ਲੈ ਮੈਂ ਤੁਹਾਨੂੰ ਹੁਣ ਅਲਗੋਜੇ ਸੁਣਾਉਣਾ ਜੀ। ਇਹਦੀ ਕੀ ਖਾਸੀਅਤ ਹੁਣ ਜਿਹੜੇ ਤੁਸੀਂ ਇਹ ਨੀਵੇਂ ਸੁਰਦੇ ਆ? ਠੀਕ ਹੈ, ਨੀਵੇਂ ਸੁਰਦੇ।
खूबसूरत है जी। ये भी सज्जे हाथ की वरतों ज़्यादा होंगी है फिर है भाजी। सज्जा हाथ चंगा होंगे सज्जे हाथ के सज्जा हाथ लीड करता। ठीक है तो बलदेव जी, तो ये तो रही थोड़े अलगोजियां की गलबात। तो फिर अजक हम क्योंकि माहौल थोड़ा जहा बदल गया हूँ तो खड़े नहीं लगते, तो फिर ये शौक न फिर कि पूरा करते हूँ जो कई बार घर वेले होंगे। अच्छा आपका लुत्फ हाजी है इन्हें इन्हों पैसे की कमाई नहीं है, ये सानू परमात्मा ने दिता तो असी यह साडा गहना है, असी इनू सामभ के रख्या। तो आपके बेटे मैं जिहड़ा अजकल कनेडा विखे रह रहा जोबन सुनामी वह मैं आपका शिगिरद बनाया तो वह दब के बजाऊंदा कनेडा विखे उसका स्टूडियो भी है। मैं ये पूछने लग्या सी भी तुसी तां कला सीख ली भी अगे हुण किसे होर नूं भी मतलब सिखाई है, क्योंकि तुहाडी जिहड़ी एजुकेशन आ तुहाडी जिहड़ा तुसी सिख्या आ वो तां ही अगे वधदा आ, तो उहदा तां ही फायदा हुंदा जे तुसी किसे नूं होर नूं सिखाओ ज़्यादा। देखो सिखाउण वास्ते कई बार मूड बन जाता भी सिखाइए, लेकिन सीखने वाले कोल टाइम नहीं है। सीखने वाला कोई भी विद्यार्थी आ हुण साडे कोल असी सवेरे ड्यूटी ते जाना शाम नूं 6 बजे ड्यूटी ते आके घरे वड़ना, असी किसे स्टूडेंट नूं टाइम नहीं दे सकदे। तो स्टूडेंट अजक अजे ने तुम्हें पता ही है भी वह कहें मेरे हिसाब न घर बैठ तो मेरे हिसाब न मैंने इन्ने बजे आना। तो एक अजक यही है जी बंदा थोड़ा चेर काम कर लगता उन्होंने लगता मैं सारा कुछ सीख गया। हाँ छेती भांडे छोटे ने भर जाते हैं वह सू सारा कुछ आता, जो दूजा उन्होंने कुछ सिखावे भी फिर उन्होंने लगता भी नहीं जी तुम सू सिखाओ ही ना कुछ सू तो सब पता जिते कहते सब पता हो फिर उत्थे सिखावे भी किमें। पर उन्होंने पता लग जाता कुछ समय लंघ के पता लग जाता भी जे आप उदों गुण लै लेंगे जी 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 तो चंगा होंगे। कई बार जिंदगी होंगे जो तुम ना कह दिए जिमें उम्र होंगी ना जवानी की भी 2-3 साल थोनू होए ने 4 साल फिर लगता सारा कुछ सीख गए, पर जो बंदा सीखने लगता तो सीखना शुरू फिर लगता मैं तो कुछ भी नहीं सीखा। हाँ फिर इंज लगता जो बरीकी पैंता। हाँ हूँ जदों जी ना उस्ताद जी तो मैं सीख्या मैनू 85-86 तो बाद मैं अज भी उस दिल्ली के उत्ते जाना। मैंने उस्ताद जी नूं अलगोजे सीखने वास्ते यूज़ नहीं किया, मैं उन्होंने वरत्या नहीं है भी मैं बस अलगोजे सीख ले चल हूँ आप किसी दुखी लेना। अज भी मैं उस दिल्ली के उत्ते जाना चाहे मेरा उस्ताद जी नहीं है, उस्ताद का परिवार आ उस्ताद के बच्चे ने जंगीर सिंह सुनामी उन्हों का बेटा है अलगोजाबाद का, मैं जाना मैनू सुकून मिलता भी यह मेरी दिल्ली है जिहड़ी इन इस दिल्ली ने मैनू सुनामी मेरे पिछे इस दिल्ली ने लाया ते बड़ा स्वामी जी बहुत बहुत थोड़ा शुक्रिया ते बड़िया सोहनिया गल्लां होईयां ते बड़ा कुछ ही सुनाया पूरा आनंद आया ते समा देण दे लई ते इस मुहब्बत दे लई थोड़ा बहुत बहुत शुक्रिया भाजी। तुहाडा भी सारी टीम दा ते तुहाडा भी जी आयां नूं तहे दिलों वाहेगुरु जी का खालसा वाहेगुरु जी की फतेह। सत श्री अकाल। सो अज दे रंग पंजाब दे प्रोग्राम दे विच गलबात कीती बलदेव सिंह सुनाम जी उहनां दे नाल, अलगोजियां दे विच फूक मार के बड़ा ही उन्होंने कह दिए रंग बन्निया, तो उम्मीद करदा कि दर्शकों ने पूरा आनंद माणिया होगा। उन्होंने कहना कि भावें इस बदलते समय के जिहड़े लोग गीतकार ने लोग साज वादक ने किसी फाइनैशियल सपोर्ट की वजह करके माली मदद करके भावें एक पासे तो उन्होंने हाथ बहुत तंग है, पर फिर भी हर एक किसी ने कोशिश की है कि इन्हों संभालिया जाए। गल यह भी लोग साज कदे खत्म तो नहीं होणगे बट इन्हां दा जिहड़ा रूप है वह बदल जाता है, तो जो सुकून जो दिल नूं चैन इन्हां साजां दे नाल मिलदा वह शायद अज दे समें दे विच इस रौले दे विच मिलना मुश्किल है। सो अज दे भावें बदलदे दौर दे विच जिंदगी बड़ी तेज़ हो गई है, पर असीं जेकर अपने लोग साजां नूं सांभांगे तां ही शायद जिहड़ा साडा सभ्याचार है वह साडे दिलां दे विच आउण वाली पीढ़ी तक असीं उसनूं पहुँचा सकते हैं। उम्मीद करदा कि दर्शकों ने इस पूरे प्रोग्राम का आनंद माणिया होगा, तो इस तरह एक नवे प्रोग्राम दे विच एक होर पंजाब दे रंग दे नाल तुहाडे सामने पेश होवांगे। जद तक मैनूं करणवीर सिंह नूं दिओ इजाजत, तुसीं बने रहो विजन पंजाब दे नाल, हर कदम तुहाडे नाल। सत श्री अकाल।